ਸਤਿ ਸ਼੍ਰੀ ਅਕਾਲ ਜੀ। ਇਹ ਮੇਰੇ ਮੰਮਾ ਨੇ। ਮੇਰੇ ਮੰਮਾ ਦਾ ਨਾਮ ਰਾਣੀ ਕੌਰ ਹੈ ਤੇ ਅਸੀਂ ਇੱਥੋਂ ਦੇ ਹੀ ਰਹਿਣ ਵਾਲੇ ਹਾਂ, ਲੋਕਲ। ਮੇਰੇ ਮੰਮਾ ਜੀ ਦੇ ਗੋਡਿਆਂ ਦੀ ਬਹੁਤ ਪ੍ਰੋਬਲਮ ਚੱਲ ਰਹੀ ਸੀ ਪਿਛਲੇ ਸਾਲ ਤੋਂ। ਜਦੋਂ ਮੇਰੇ ਬ੍ਰਦਰ ਨੇ ਦੱਸਿਆ ਕਿ ਡਾਕਟਰ ਵਿਵੇਕ ਬਾਂਸਲ ਬਹੁਤ ਵਧੀਆ ਨੇ, ਅਸੀਂ ਇਸ ਹਸਪੀਟਲ ਦੇ ਵਿੱਚ ਆਏ। ਅਸੀਂ ਡਾਕਟਰ ਤੋਂ ਚੈੱਕਅਪ ਕਰਵਾਇਆ ਤਾਂ ਜਦੋਂ ਡਾਕਟਰ ਨੇ ਐਕਸ-ਰੇ ਵਗੈਰਾ ਕੀਤਾ ਤਾਂ ਉਸ 'ਚ ਡਾਕਟਰ ਜੀ ਨੇ ਦੱਸਿਆ ਕਿ ਮੰਮਾ ਦੇ ਜਿਹੜੇ ਗੋਡੇ ਨੇ ਉਹ ਬਿਲਕੁਲ ਘਸ ਚੁੱਕੇ ਨੇ ਤੇ ਇਸ ਤੇ ਕੋਈ ਦਵਾਈ ਅਸਰ ਨਹੀਂ ਕਰਨੀ ਹੁਣ, ਇਸ ਕਰਕੇ ਇਹਨਾਂ ਨੂੰ ਆਪਰੇਸ਼ਨ ਦੀ ਹੀ ਲੋੜ ਹੈ। ਤਾਂ ਕਰਕੇ ਅਸੀਂ ਇਹਨਾਂ ਦਾ ਫਿਰ ਡਾਕਟਰ ਵਿਵੇਕ ਬਾਂਸਲ ਤੋਂ ਆਪਰੇਸ਼ਨ ਕਰਵਾਇਆ। ਜਦੋਂ ਇਹਨਾਂ ਦਾ ਆਪਰੇਸ਼ਨ ਹੋਇਆ, ਆਪਰੇਸ਼ਨ ਦੇ ਦੌਰਾਨ ਇਹਨਾਂ ਨੂੰ ਕੋਈ ਦਿੱਕਤ ਨਹੀਂ ਹੋਈ ਤੇ ਇੱਥੋਂ ਦਾ ਸਟਾਫ ਹੈ ਜਿਹੜਾ ਉਹ ਬਹੁਤ ਵਧੀਆ, ਬਹੁਤ ਸਾਡੇ ਨਾਲ ਕੋਆਪਰੇਟ ਕਰ ਰਿਹਾ ਤੇ ਜਿਹੜੇ ਡਾਕਟਰ ਨੇ ਉਹ ਵੀ ਸਾਡੇ ਰਾਉਂਡ ਹੈ ਵਧੀਆ ਲਗਾ ਕੇ ਜਾ ਰਹੇ ਨੇ, ਪੁੱਛਦੇ ਨੇ ਵੀ ਹਾਂ ਕਿਵੇਂ ਹੋ ਕਿਵੇਂ ਨਹੀਂ। ਅੱਜ ਆਪਰੇਸ਼ਨ ਨੂੰ 4 ਦਿਨ ਹੋ ਗਏ ਨੇ ਤੇ ਮੰਮਾ ਵਧੀਆ ਚੱਲ ਫਿਰ ਸਕਦੇ। ਮੈਂ ਡਾਕਟਰ ਵਿਵੇਕ ਬਾਂਸਲ ਅਤੇ ਇੱਥੋਂ ਦੇ ਸਟਾਫ ਮੈਂਬਰਸ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ।